सेवा तो साड़ी असी एकाव सिख धर्म के बंधन हुए हुए हैं जो भी असी चंगे काम करते हैं वो साड़ी सेवा होंदी है। So global warming is a global issue, affects the entire world. Starting by doing seva of the solar panels will obviously help in that. ਇਹਦੇ ਨਾਲ ਜਿਹੜਾ ਆਪਾਂ ਸਾਰੀ ਦੁਨੀਆ 'ਚ ਰੌਲਾ ਪੈ ਰਿਹਾ ਪੋਲਿਊਸ਼ਨ ਖਤਮ ਨਹੀਂ ਹੁੰਦਾ। ਜਦੋਂ 1.5 MW ਲੱਗੇਗਾ ਤਕਰੀਬਨ 2000 ਟਨ ਜਿਹੜੀ ਆ ਉਸ ਸਾਲ ਦੀ ਕਾਰਬਨ ਡਾਈਆਕਸਾਈਡ ਨਹੀਂ ਬਣੇਗੀ। ਇਸ ਤੋਂ ਲੋਕਾਂ ਨੂੰ ਰਾਹਤ ਮਿਲੇਗੀ ਕਿਉਂਕਿ ਆਕਸੀਜਨ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਅਤੇ ਸਾਡੇ ਬੱਚੇ ਜਿਹੜੇ ਉਹ ਜੰਮਦੇ ਦਮੇ ਦੇ ਸ਼ਿਕਾਰ ਹੋ ਰਹੇ ਹਨ ਉਹਨਾਂ ਨੂੰ ਬਚਾਉਣ ਲਈ ਇੱਕ ਇਹ ਨਿੱਕਾ ਜਿਹਾ ਉਪਰਾਲਾ ਹੈਗਾ ਉਹ ਜੀ ਸ਼ੁਰੂਆਤ ਅਸੀਂ ਦਰਬਾਰ ਸਾਹਿਬ ਤੋਂ ਸ਼ੁਰੂ ਕੀਤੀ ਆ। ਜਥੇਦਾਰ ਰਸ਼ਪਾਲ ਸਿੰਘ ਜੀ ਢੀਂਡਸਾ ਦੀ ਪਰਸਨੈਲਿਟੀ ਦੇ ਬਾਰੇ ਜੇ ਮੈਂ ਕਹਾਂ ਤਾਂ ਲਫ਼ਜ਼ ਛੋੜੇ ਪੈ ਜਾਂਦੇ ਹਨ। He always seems to amaze me with the ideas that he comes up with. I feel like with the power shortage that happens in India and the cost, I think it's a really good idea that he's doing it. ਸਭ ਦੇ ਦੁੱਖ ਦਾ ਸਾਂਝੀ ਹੋਵਾਂ, ਸਭ ਦਾ ਹੀ ਦਰਦ ਹੰਡਾਵਾਂ, ਜੀ ਕਰਦਾ ਏ ਆਪਣੀ ਕਰ ਲਾਂ ਹਰ ਇੱਕ ਪੀੜ ਪਰਾਈ, ਇਹੋ ਜਿਹਾ ਸਿਧਾਂਤ ਜਿਹੜਾ ਆ ਉਹਨਾਂ ਨੇ ਰੱਖਿਆ ਹੋਇਆ ਹੈ। ਇਹ ਜੀ ਤੁਸੀਂ unitedsikhmission.org 'ਤੇ ਜਾ ਕੇ ਵੈਬਸਾਈਟ ਦੇ ਉੱਤੇ ਡੋਨੇਟ ਪੇਪਾਲ ਥਰੂ ਬੈਨਵੋ ਥਰੂ ਜਾਂ ਹੋਰ ਜਿਹੜਾ ਵੀ ਕੋਈ ਸਾਧਨ ਬਣ ਸਕਦਾ ਉੱਥੇ ਐਡਰੈਸ ਵੀ ਹੈਗੀ ਹੈ, ਮੇਲ ਵੀ ਕਰ ਸਕਦੇ ਹਾਂ, ਔਨਲਾਈਨ ਵੀ ਕਰ ਸਕਦੇ ਹਾਂ। ਜਦੋਂ ਵੀ ਤੁਸੀਂ ਪੈਸਾ ਔਨਲਾਈਨ ਕਰੋ ਉਹਦੀ ਰਸੀਦ ਸਾਨੂੰ ਜ਼ਰੂਰ ਭੇਜ ਦਿਓ ਤਾਂ ਜੋ ਬਣਦੀ ਹੋਈ ਰਸੀਦ ਉਹ ਤੁਹਾਨੂੰ ਭੇਜੀ ਜਾ ਸਕੇ, ਤੁਸੀਂ ਇਸਦਾ ਟੈਕਸ ਡਿਡਕਸ਼ਨ ਲੈ ਸਕੋ। ਜਿਸ ਹਿਸਾਬ ਨਾਲ ਚੱਲ ਰਿਹਾ ਸਾਨੂੰ ਮਨਜ਼ੂਰੀ ਮਿਲੀ ਆ, ਮੇਰੇ ਹਿਸਾਬ ਨਾਲ ਹਰ ਇੱਕ ਸਿੱਖ ਭਾਈ ਹਰ ਇੱਕ ਗੁਰੂ ਨਾਨਕ ਨਾਮ ਲੇਵਾ ਜੀ ਨੂੰ ਉੱਥੇ ਵੱਧ ਚੜ੍ਹ ਕੇ ਉਹਦੀ ਹੈਲਪ ਕਰਨੀ ਚਾਹੀਦੀ ਆ। Request everyone, you know, donate as much, try and get out there, raise if you can, you know, raise awareness, show your support much as you can. I feel like it's a really good cause and it'll go a long way. apna apna banda yogdan zarur pao kyunki tusi seva mere karke nahi karni, apne karma karke, apne future karke, guru ramdas de ghar nu nakmastak ho ke karni ha. guru ramdas de ghar ch daan nahi ditta janda, bheta ditti jandi hai।